हेलो हाय सत श्री अकाल आदाब नमस्कार दोस्तों, मैं हाँ थोड़ा दोस्त होस्ट धीरज ते तुसी देख रहे हो प्रोग्राम एक नज़र टीवी 84। तुहानू पता है असी अपने प्रोग्राम दे विच हर हफ्ते कोई नवा सैलिब्रिटी नवा गैसट लैके आउंदे जिन्हें कुछ खास किया या करन जा रहा। इसे तरह के गैसट अज साडे नाल ने हरजीत रिक्की जी जो एक डायरैक्टर वजो पंजाबी इंडस्ट्री विच काम कर रहे हैं। सत श्री अकाल रिक्की भाई। सत श्री अकाल जी। सत श्री अकाल। बिल्कुल ठीक ठाक तुसी सुनाओ। होर सेहत ठीक है भाई? सब ठीक ठाक वधिया। तुसी किदां चल रहे हो? ऑल वेल जी, महाराज की कृपा बख्शिश है। बहुत वधिया। अच्छा भाजी, ये डायरेक्शन लाइन तो आप शुरू करते हैं कि डायरेक्शन लाइन एक ज़्यादातर एक्टिंग लाइन के बंदा भज के आता है कि तुसी भी शुरू शुरू के एक्टिंग लाइन विचों डायरेक्शन चुनी या फिर सीधा डायरेक्टर? नहीं, ये तो तेरी गल बिल्कुल सही है कि हर बंदा चाहता कि मैं वो एक्टर बना। पहले ही हर एक की कोशिश ये होंगी, बट मेरा बिल्कुल इदा नहीं सी। बेसिकली मैं फोटोग्राफर सी, मेरा फोटोग्राफी करना बहुत शौक सी। तो बस फोटोग्राफी करते करते ही कैमराज की नॉलेज और फिर सोचा कि नहीं कुछ डिफरेंट करिए दुनिया से, इदा दीज़ा करके दिखाई है कि सानू भी लोग जानन पछाणन, एक रिस्पैक्ट मिले। तो इस तरह हौली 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 स्टिल फोटोग्राफी तो फिर वीडियोग्राफी सिनेमाटोग्राफी ये सारा करते करते डायरेक्टर डायरेक्शन चाहिए। तो मतलब जो तुम दसाया कि शुरू शुरू तुम फोटो खिंचते थे या मतलब फोटोग्राफी करते थे, तो उस तो बाद प्रोफेशन जोड़ा ये तुम्हें कहा कि हाँ हूँ मैं कुछ खास करना चाहिए कि जब बंद नाम हो बंदा कुछ अलग करके दिखा सके अलग दिख सके, तो डायरेक्शन के किसी खास इंसान ने थोड़ा लैके आता या तुम अपने आप ही अप्रोच करते गए या किसी ने कहा कि हाँ तू वधिया काम करदा तू डायरेक्शन च आ जा? नहीं, इस तरह बिल्कुल नहीं होया, बिकॉज जो मैं इस लाइन च आया 1998 की गल है, उदों ना तो इंटरनेट हुंदा सी ते ना ही इन्नियां फैसिलिटीज़ हुंदियां सी ते ना ही सानू पता हुंदा सी भी असी जाना किधर है करना किधर है। अज तो चीज़ बहुत ईजी हो गई है, अज साढ़े को गूगल आ, फोन ते ही सारा कुछ, इंटरनेट है, असी किस यूट्यूब है, किसी भी लभना बड़ा ईजी है और गूगल करो और बंदे का एड्रैस सब कुछ वो सामने आ जाता। उदों तो डायरेक्टर बनना तो बहुत दूर की गल है एक पंजाबी बंदे लिए जिदा फैमिली बैकग्राउंड फिल्म इंडस्ट्री नहीं है किसी के नाल, उहदे लिए सब तो चैलेंजिंग सी। हुण उदों जलंधर दूरदर्शन हुंदा सी ते असी कुछ मैं शुरुआत म्यूजिक वीडियोज़ तो की, तो म्यूजिक वीडियोज़ के असी फस्ट हुण जो मैं कैमरा वो जो मैं ठीक है नॉलेज है लेकिन वो कैमरे में मैं देख ही पहली बार रहा तो मैं करूँगा कि स्टिल फोटोग्राफी तो एकदम वीडियो कैमरे वाला आए थे। हुण मैनू पहलों कैमरामैन चाहिए सी कि जेड़ा उस गल नू समझे और जिदा दे फ्रेम मैनू चाहिए बना के रवे, जो थोड़ा विजन आ वो क्लियर करके दे। चलो कैमरामैन मिल गया, लेकिन वो कैमरामैन ने एक महीना मैनू ये नहीं पता चलन दिता भी कैमरा ऑन कितों हुंदा है। उन्हें पांच छे स्विच उदो बीटा कैमरे होंदे सी उपरों थले इदा करने, मैं कहना यार ये तो बड़ा मुश्किल है। चलो हौली हौली वन बाय वन समझ आई तो फिर उत्ते हाथ साफ किया, फिर फिल्म कैमरे से किया, इदा करते करते वन बाय वन बाय वन बाय वन हौली हौली बहुत लंबी स्ट्रगल 2004-5 तक मैं स्ट्रगल ही करता रहा। काफ़ी सारे म्यूजिक वीडियो बनाए लेकिन म्यूजिक वीडियो भी आप एक स्ट्रगल का हिस्सा कह सकते हैं क्योंकि म्यूजिक वीडियो से इन्ना बजट नहीं होंगे कि तुम एक अच्छी खासी आमदन ले सको। फिर हौली हौली मैं सोचा कि नहीं म्यूजिक वीडियो भी एक बंदे का नाम नहीं बनता। हुण एक फिल्म आ जी ना तुहाडी हिस्टरी है, एक बुक है, ਤੁਸੀਂ ਜਦੋਂ ਇਸ ਦੁਨੀਆ 'ਚ ਨਹੀਂ ਵੀ ਹੋਵੋਗੇ ਤੁਹਾਨੂੰ ਤਾਂ ਵੀ ਜਾਣਿਆ ਜਾਏਗਾ। ਉਹ ਇੱਕ ਐਡੀ ਵੱਡੀ ਚੀਜ਼ ਆ, ਮਤਲਬ ਅਗਰ ਤੁਸੀਂ ਮੈਂ 372 ਮਿਊਜ਼ਿਕ ਵੀਡੀਓਜ਼ ਕੀਤੇ ਪਰ ਉਹ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਹੋਣਗੇ, ਹੈ ਨਾ। ਸੋ ਫਿਲਮ ਇੱਕ ਹੀ ਜਿਹੜੀ ਆ ਉਹ ਤੁਹਾਨੂੰ ਹਮੇਸ਼ਾ ਲਈ ਰੱਖ ਲੈਂਦੀ ਆ ਦੁਨੀਆ 'ਚ, ਤੁਹਾਨੂੰ ਇੱਕ ਜਗ੍ਹਾ ਦੇ ਦਿੰਦੀ ਹੈ ਕਿ ਹਾਂ ਇਹ ਤੁਸੀਂ ਕੰਮ ਕੀਤਾ, ਕਿਉਂਕਿ ਹਿਸਟਰੀ ਤੁਹਾਡੇ ਮਰਨ ਤੋਂ ਬਾਅਦ ਵੀ ਉਹ ਰਹੂਗੀ, ਉਹ ਇੱਕ ਡੀਵੀਡੀ ਦੇ ਰੂਪ 'ਚ, ਉਹ ਬਲੂਰੇ ਦੇ ਰੂਪ 'ਚ ਜਾਂ ਗੂਗਲ 'ਤੇ ਯੂਟਿਊਬ 'ਤੇ ਹਮੇਸ਼ਾ ਵੀ ਮਿਲ ਸਕਦੀ ਕਿਉਂਕਿ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ। ਉਹ ਸਦਾ ਬਹੁਤ ਸਾਰੀਆਂ ਮੁਸ਼ਕਲਾਂ ਸਟਰਗਲਸ ਤੋਂ ਬਾਅਦ ਹੌਲੀ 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 ਕਰਦੇ ਕਰਦੇ ਇਸ ਲਾਈਨ 'ਚ ਆ ਗਏ ਔਰ ਬਾਬੇ ਨੇ ਸੁਣ ਲਈ, ਕਹਿੰਦੇ ਨੇ ਮਾਲਕ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਬਿਲਕੁਲ ਸਹੀ। ਸੋ ਉਹਨਾਂ ਨੇ ਬਖਸ਼ਿਸ਼ ਕੀਤੀ ਔਰ ਮੇਰੇ ਵਰਗੇ ਆਮ ਜਿਹੇ ਬੰਦੇ ਨੂੰ ਇੱਥੋਂ ਤੱਕ ਲਿਆਉਂਦਾ। ਬਿਲਕੁਲ, ਬਹੁਤ ਸਹੀ ਜਵਾਬ ਦਿੱਤਾ ਹੈ। ਅਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਜਿਹੜਾ ਵੀਡੀਓ ਹੁੰਦਾ ਉਹ 4 ਮਿੰਟ ਦਾ, ਹੱਦ 5 ਮਿੰਟ ਦਾ ਵੀਡੀਓ ਹੁੰਦਾ, ਅਤੇ ਇੱਕ ਫਿਲਮ ਹੈ ਉਹ 2 ਘੰਟੇ ਦੀ ਵੀ ਹੋ ਸਕਦੀ ਹੈ, 2.5 ਘੰਟੇ ਦੀ ਵੀ ਹੋ ਸਕਦੀ ਹੈ, 3 ਘੰਟੇ ਦੀਆਂ ਵੀ ਹੁੰਦੀਆਂ ਨੇ ਫਿਲਮਾਂ। ਅਤੇ ਉਹ 4 ਮਿੰਟ ਦੇ ਵਿੱਚ ਜੋ ਬੰਦਾ ਪ੍ਰੈਜੈਂਟ ਨਹੀਂ ਕਰ ਸਕਦਾ ਉਹ ਇੱਕ ਫਿਲਮ ਦੇ ਵਿੱਚ ਖੁੱਲ੍ਹ ਕੇ ਕਰ ਸਕਦਾ, ਜੋ ਉਹਦੀ ਸੋਚ ਹੈ ਉਹਨੂੰ ਖੁੱਲ੍ਹ ਕੇ ਖੇਡ ਸਕਦਾ, ਇੱਕ ਸਟੋਰੀ ਨੂੰ ਖੁੱਲ੍ਹ ਕੇ ਖੇਡ ਸਕਦਾ, ਬਿਲਕੁਲ ਖੇਡ ਸਕਦਾ ਔਰ ਕ੍ਰੀਏਟੀਵਿਟੀ ਕਰ ਸਕਦਾ ਉਹ, ਕੁਛ ਆਪਣੇ ਮਤਲਬ ਦੇ ਸ਼ਾਰਟ ਲੈ ਸਕਦਾ, ਟਾਈਮ ਹੁੰਦਾ ਉਹਦੇ ਕੋਲ। ਬਿਲਕੁਲ ਸਹੀ ਜਵਾਬ। ਅੱਛਾ ਰਿੱਕੀ ਜੀ, ਹੁਣ ਥੋੜ੍ਹਾ ਜਿਹਾ ਆਪਾਂ ਘਰੇਲੂ ਗੱਲ ਕਰਦੇ ਹਾਂ ਕਿ ਤੁਹਾਡੀ ਫੈਮਿਲੀ ਦੀ ਕਿੰਨੀ ਕੁ ਸਪੋਰਟ ਸੀਗੀ ਨਾਲ ਤੁਹਾਡੇ ਉਸ ਟਾਈਮ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਡਾਇਰੈਕਸ਼ਨ ਲਾਈਨ 'ਚ ਜਾਂ ਫੋਟੋਗ੍ਰਾਫੀ 'ਚ? ਜਦੋਂ ਸ਼ੁਰੂ ਕੀਤਾ ਪੂਰੀ ਸਪੋਰਟ ਸੀ,
ਲੇਕਿਨ ਸਟਰਗਲ ਕਰਦੇ ਕਰਦੇ ਜਦੋਂ ਟਾਈਮ ਜ਼ਿਆਦਾ ਹੋ ਗਿਆ ਫਿਰ ਪੁੱਤ ਕਹਿੰਦੇ ਵੀ ਤੂੰ ਇੱਥੇ ਕੀ ਕਰਦਾ, ਤੂੰ ਅਮਰੀਕਾ ਚਲੇ ਜਾ ਆਪਣੇ ਮਾਮਿਆਂ ਕੋਲ, ਤੂੰ ਇੱਥੇ ਟਾਈਮ ਵੇਸਟ ਕਰ ਰਿਹਾ। ਜਿੱਦਾਂ ਹਰ ਇੱਕ ਪੰਜਾਬੀ ਦਾ ਉਸ ਦੌਰ ਦੇ ਵਿੱਚ ਇਹ ਹੁੰਦਾ ਸੀ ਵੀ ਇੱਥੇ ਜੇ ਕੰਮ ਨਹੀਂ ਸੂਤ ਆਇਆ ਤਾਂ ਬਾਹਰ ਭੇਜ ਦਿਓ। ਜੀ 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 ਅਤੇ ਉਦੋਂ 2-4 ਸਾਲ ਜਿਹੜੇ ਸਟਰਗਲ ਦੇ ਸੀ, ਫੈਮਿਲੀ ਕਹਿੰਦੀ ਸੀ ਬਸ ਕਰ, ਜਦੋਂ ਐਨਕਾਂ ਲੱਗ ਗਈਆਂ ਵਾਲ ਝੜ ਗਏ ਤਾਂ ਕਹਿੰਦੇ ਸਾਡੇ ਕੋਲ ਨਹੀਂ ਦੇਖ ਹੁੰਦਾ ਇੱਦਾਂ, ਕਿਉਂਕਿ ਇਹ ਲਾਈਨ ਜਿਹੜੀ ਆ ਸਟਰਗਲ ਬਹੁਤ ਮੰਗਦੀ ਹੈ, ਬਹੁਤ ਜ਼ਿਆਦਾ ਸਟਰਗਲ ਆ। ਦੇਖੋ ਕਾਮਯਾਬੀ ਮਿਲਣ ਨੂੰ ਹੋ ਸਕਦਾ ਸਾਲ 'ਚ ਮਿਲ ਜਾਏ, ਹੋ ਸਕਦਾ 5 ਸਾਲ ਲੱਗ ਜਾਣ, ਅਤੇ 10 ਸਾਲ ਵੀ ਲੱਗ ਜਾਣ, ਅਤੇ ਸਾਰੀ ਉਮਰ ਵੀ ਲੱਗ ਸਕਦੀ ਹੈ, ਇਹ ਤਾਂ ਮਾਲਕ ਦੇ ਹੱਥ ਹੈ। ਅਤੇ ਫਿਰ ਉਸ ਤੋਂ ਬਾਅਦ ਜਦੋਂ ਪ੍ਰਾਪਤੀਆਂ ਸ਼ੁਰੂ ਹੋਈਆਂ, ਫਿਰ ਫੈਮਿਲੀ ਨੂੰ ਵੀ ਹੌਸਲਾ ਹੋਇਆ ਵੀ ਨਹੀਂ ਵੀ ਸਾਡਾ ਮੁੰਡਾ ਥੋੜ੍ਹਾ ਚੱਲ ਜੂਗਾ, ਕੋਈ ਨਹੀਂ ਇਹਨੂੰ ਕਰਨ ਲਈ। ਫਿਰ ਮਤਲਬ ਮੋਮ ਡੈਡ ਅੱਜ ਤੱਕ ਅਸੀਂ ਇਕੱਠੇ ਹੀ ਹਾਂ, ਉਹਨਾਂ ਦੇ ਆਸ਼ੀਰਵਾਦ ਨੇ, ਆਈ ਲਵ ਮਾਈ ਮੋਮ ਡੈਡ ਵਾਈਫ ਬੇਟੇ ਬ੍ਰਦਰ ਸਭ ਦੀ ਸਪੋਰਟ ਆ, ਅਤੇ ਉਹ ਚਲੀ ਜਾ ਰਿਹਾ ਕਾਰਵਾ। ਹੁਣ ਮੈਨੂੰ ਮੋਮ ਡੈਡ ਦੇ ਸਿਰ 'ਤੇ ਕੋਈ ਫਿਕਰ ਨਹੀਂ ਹੁੰਦਾ ਕਿ ਘਰ ਦਾ, ਤਾਂ ਹੀ ਇਹ ਮੈਂ ਮੂਵੀਜ਼ ਬਣਾ ਪਾ ਰਿਹਾ। ਔਰ ਜੇ ਮੋਮ ਡੈਡ ਨਾ ਹੋਣ ਤਾਂ ਤੁਸੀਂ ਘਰ ਦੀਆਂ ਟੈਨਸ਼ਨਾਂ, ਮੈਨੂੰ ਅੱਜ ਦੀ ਸਬਜ਼ੀਆਂ ਦੇ ਰੇਟ ਨਹੀਂ ਪਤਾ, ਕਿਉਂਕਿ ਮੋਮ ਡੈਡ ਦੀ ਵਜ੍ਹਾ ਨਾਲ ਮੈਨੂੰ ਉਸ ਚੀਜ਼ 'ਤੇ ਕਦੇ ਜਾਣਾ ਹੀ ਨਹੀਂ ਪਿਆ। ਤੁਸੀਂ ਆਪਣੇ ਕੰਮ 'ਤੇ ਮੈਂ ਆਪਣੇ ਕੰਮ ਬਿਲਕੁਲ ਬਿਲਕੁਲ ਸਹੀ, ਬਿਕੋਜ਼ ਆਫ ਮੋਮ ਡੈਡ, ਬਿਲਕੁਲ ਵੈਰੀ ਗੁੱਡ। ਔਰ ਇੱਕ ਗੱਲ ਹੋਰ ਮੈਂ ਦੇਖੀ ਹੈ ਭਾਅ ਜੀ ਕਿ ਜਿਹੜੇ ਇਨਸਾਨ ਜਾਂ ਅੱਜ ਦੇ ਨੌਜਵਾਨ ਆਪਣੇ ਮੋਮ ਡੈਡ ਦੀ ਇੱਜ਼ਤ ਨਹੀਂ ਕਰਦੇ, ਉਹ ਕਦੀ ਕਾਮਯਾਬ ਨਹੀਂ ਹੋ ਸਕਦੇ। ਸੋ ਵੱਡਿਆਂ ਦੇ ਆਸ਼ੀਰਵਾਦ ਨਾਲ ਹੀ ਸਭ ਕੁਝ, ਉਹਨਾਂ ਦੀ ਜਿਹੜੀ ਮਾਂ ਦੀ ਦੁਆ ਹੈ ਨਾ ਉਹ ਦਿਲੋਂ ਹੈ, ਅਤੇ ਉਹਨਾਂ ਦੀ ਬਦਦੁਆ ਵੀ ਦਿਲੋਂ ਹੀ ਹੈ ਜੇ ਅਸੀਂ ਉਹਨਾਂ ਦਾ ਦਿਲ ਦਿਖਾਉਂਦੇ ਹਾਂ। ਸਿਆਣੇ ਬੰਦੇ ਇਹੀ ਕਹਿੰਦੇ ਨੇ ਕਿ ਜਿੱਦਾਂ ਆਪਾਂ ਗੁਰਦੁਆਰੇ, ਮੰਦਰ, ਮਸਜਿਦ ਜਾਂਦੇ ਹਾਂ, ਉਹ ਤੁਹਾਡਾ ਨਹੀਂ ਵੀ ਜਾਓਗੇ, ਤੁਹਾਡੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਹੋ ਤਾਂ ਤੁਹਾਨੂੰ ਘਰੇ ਫਲ ਮਿਲ ਸਕਦਾ। ਲੋੜਵੰਦ ਦੀ ਸੇਵਾ ਕਰਦੇ ਹੋ, ਆਪਣੀ ਮਾਂ ਬਾਪ ਦੀ ਸੇਵਾ ਕਰਦੇ ਹੋ, ਤਾਂ ਰੱਬ ਉਹ 'ਚ ਖੁਸ਼ ਹੈ, ਕਿਉਂਕਿ ਉਹਦਾ ਹੀ ਹੁਕਮ ਹੈ ਸਾਨੂੰ। ਗੁਰਬਾਣੀ ਸਾਨੂੰ ਹੁਕਮ ਹੀ ਦਿੰਦੀ ਹੈ, ਉਪਦੇਸ਼ ਦਿੰਦੀ ਹੈ, ਲੇਕਿਨ ਅਸੀਂ ਸਿਰਫ ਪੜ੍ਹਦੇ ਹਾਂ, ਉਹਨੂੰ ਮੰਨਦੇ ਨਹੀਂ। ਐਕਚੁਅਲ 'ਚ ਗੁਰੂ ਗ੍ਰੰਥ ਸਾਹਿਬ 'ਚ ਜੋ ਲਿਖਿਆ ਨਾ, ਉਹਨੂੰ ਪੜ੍ਹ ਕੇ ਉੱਤੇ ਅਮਲ ਕਰ ਲੈਣਾ ਹੀ ਬੰਦਗੀ ਹੈ, ਉਹਨੂੰ ਪੜ੍ਹੀ ਜਾਣਾ ਬੰਦਗੀ ਨਹੀਂ ਹੈ। ਬਿਲਕੁਲ ਸਹੀ, ਸੋ ਉਹਨੂੰ ਪੜ੍ਹ ਕੇ ਉੱਤੇ ਅਮਲ ਕਰਨਾ ਮੀਨਸ ਅਸੀਂ ਪ੍ਰਭੂ ਦੀ ਭਗਤੀ ਕਰ ਰਹੇ ਹਾਂ, ਅਸੀਂ ਉਹਦਾ ਹੁਕਮ ਮੰਨ ਰਹੇ ਹਾਂ, ਸਿਰਫ ਉਹਨੂੰ ਪੜ੍ਹ ਲੈਣਾ ਬੰਦਗੀ ਨਹੀਂ ਹੈ। ਬਿਲਕੁਲ ਸਹੀ ਭਾਈ, ਬਹੁਤ ਸਹੀ ਜਵਾਬ ਹੈ, ਬਹੁਤ ਕੁਝ ਸਿੱਖਣ ਨੂੰ ਵੀ ਮਿਲ ਰਿਹਾ ਭਾਜੀ ਕੋਲ। ਅੱਛਾ ਭਾਜੀ, ਇਹਦੇ ਨਾਲ ਜਿੱਦਾਂ ਤੁਸੀਂ ਫੈਮਿਲੀ ਦੀ ਪੂਰੀ ਸਪੋਰਟ ਸੀਗੀ, ਫਿਰ ਫਸਟ ਫਿਲਮ ਜਿਹੜੀ ਤੁਸੀਂ ਐਜ਼ ਐਨ ਡਾਇਰੈਕਟਰ ਤੁਸੀਂ ਫਸਟ ਫਿਲਮ ਕੀਤੀ, ਉਹ ਕਿਹੜੀ ਸੀਗੀ ਤੁਹਾਡੀ? ਫਸਟ ਫਿਲਮ ਸੀਗੀ ਜੀ ਸਾਡੀ ਬੰਦਾ ਸਿੰਘ ਬਹਾਦਰ, ਜੋ ਸ਼੍ਰੋਮਣੀ ਕਮੇਟੀ ਵੱਲੋਂ ਪ੍ਰੋਡਿਊਸ ਕੀਤੀ ਗਈ ਸੀ, ਉਹ ਕੀਤੀ। ਉਸ ਤੋਂ ਬਾਅਦ ਸਿਰਫਿਰੇ ਸੀ, ਜਿਸ 'ਚ ਹਾਂਜੀ ਮੋਨਿਕਾ ਬੇਦੀ, ਪ੍ਰਿਆਂਸ਼ੂ ਚੈਟਰਜੀ, ਪ੍ਰੀਤ ਹਰਪਾਲ, ਰੋਸ਼ਨ ਪ੍ਰਿੰਸ ਸਾਰੇ ਸੀਗੇ, ਬੀਨੂ ਜੀ, ਸ਼ਰਮਾ ਜੀ। ਸੈਕਿੰਡ ਫਿਰ 2013 'ਚ ਸਾਡੀ ਜੱਟ ਏਅਰਵੇਜ਼, ਜਿਸ 'ਚ ਅਲਫਾਜ਼ ਸੀ, ਪੱਲਾ ਸਾਹਿਬ, ਬੀਨੂ ਜੀ ਸਾਰੇ ਕਾਮੇਡੀ ਆਰਟਿਸਟ ਸੀ। ਫਿਰ ਉਸ ਤੋਂ ਬਾਅਦ ਮੈਂ ਹੁਣੀ 2014 'ਚ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜਿਹੜਾ ਬਹੁਤ ਵੱਡੀ ਤ੍ਰਾਸਦੀ ਸੀ ਜਦੋਂ ਅਬਦਾਲੀ ਨੇ ਅਟੈਕ ਕੀਤਾ ਸੀ, ਔਰ ਇੱਕ ਦਿਨ 'ਚ 35,000 ਸਿੰਘ ਨੂੰ ਸ਼ਹੀਦ ਕੀਤਾ, ਇੱਕ ਜੋ ਕਿ ਹੁਣ ਜਿਹੜੇ ਯਾਦਗਾਰਾਂ ਬਣੀਆਂ ਉੱਥੇ ਫਿਲਮਾਂ ਚੱਲ ਰਹੀਆਂ ਉਹ ਬਣਾਈਆਂ। ਫਿਰ ਉਸ ਤੋਂ ਬਾਅਦ ਮੈਂ ਕੁਛ ਨਵਾਂ ਕਰਨਾ ਚਾਹੁੰਦਾ ਸੀ ਵੀ ਨਹੀਂ, ਹੁਣ ਆਪਦੀ ਮਰਜ਼ੀ ਨਾਲ ਕੋਈ ਇੱਦਾਂ ਦੀ ਚੀਜ਼ ਕਰਨਾ ਚਾਹੁੰਦਾ ਜਿਹਨੂੰ ਦਿਲ ਨੂੰ ਸਕੂਨ ਮਿਲੇ, ਅਤੇ ਉਹਦੇ 'ਚੋਂ ਵੰਸ ਅਪੋਨ ਅ ਟਾਈਮ ਇਨ ਅੰਮ੍ਰਿਤਸਰ ਉਹ ਆ ਜਿਹੜੀ ਰੂਹ ਨੂੰ ਸਕੂਨ ਦਿੰਦੀ ਹੈ, ਜਿਹੜੀ ਆਪਦੇ ਲਈ ਕੀਤੀ ਹੈ। ਅਤੇ ਇਸ ਤੋਂ ਪਹਿਲਾਂ ਇੱਕ ਸ਼ਾਰਟ ਫਿਲਮ ਕੀਤੀ ਸੀ ਵੰਡ, ਜੋ ਕਿ ਇੱਕ ਕੁੜੀ ਦੀ ਕਹਾਣੀ ਸੀ ਜੋ ਅੱਜ ਕੱਲ੍ਹ ਨੌਜਵਾਨ ਭਟਕੇ ਹੋਇਆ ਗਲਤ ਕੰਮ ਕਰਦੇ, ਉਹਨਾਂ ਨੂੰ ਇੱਕ ਮੈਸੇਜ ਦਿੰਦੀ ਸੀ, ਸੋ ਉਹ ਮੈਸੇਜ ਲਈ ਫਿਲਮ ਬਣਾਈ ਸੀ, ਉਹ ਵੀ ਰੂਹ ਦੀ ਖੁਰਾਕ ਸੀ। ਅਤੇ ਵੰਸ ਅਪਾਨ ਅ ਟਾਈਮ ਇਨ ਅੰਮ੍ਰਿਤਸਰ ਵੰਡ ਮੂਵੀ ਤੁਹਾਡੀ ਮੈਂ ਵੀ ਦੇਖੀ ਹੈ, ਬਹੁਤ ਸਾਰੇ ਦਰਸ਼ਕਾਂ ਨੇ ਦੇਖੀ ਹੋਊਗੀ, ਬਹੁਤ ਵਧੀਆ ਮੂਵੀ ਹੈ, ਪੂਰਾ ਸਿੱਖਿਆ ਵੀ ਦਿੰਦੀ ਹੈ, ਬਟ ਉਹਦੇ 'ਤੇ ਵੀ ਥੋੜ੍ਹਾ ਮਸਲਾ ਉੱਠਿਆ ਸੀਗਾ ਕਿ ਇਹਦੇ ਵਿੱਚ ਕੁਛ ਅਸ਼ਲੀਲ ਦਿਖਾਇਆ ਗਿਆ। ਹਾਂਜੀ ਭਾਅ ਜੀ, ਐਕਚੁਅਲੀ ਮੈਨੂੰ ਖਾਸ ਨਹੀਂ ਲੱਗਾ ਉਹਦੇ ਵਿੱਚ ਕੋਈ ਇੱਦਾਂ ਦਾ। ਮੈਂ ਦੱਸਦਾ, ਬੇਸਿਕਲੀ ਜਦੋਂ ਅਸੀਂ ਸਿਨੇਮਾ ਬਣਾਉਣਾ ਥੀਏਟਰ ਵਾਸਤੇ ਨਾ, ਉਦੋਂ ਅਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਕਿ ਕੋਈ ਇਹੋ ਜਿਹੀ ਚੀਜ਼ ਨਾ ਹੋਵੇ ਜਿਹਦੇ ਨਾਲ ਬੰਦਾ ਫੈਮਿਲੀ ਨਾਲ ਬਹਿ ਕੇ ਨਾ ਦੇਖ ਸਕੇ। ਲੇਕਿਨ ਜਦੋਂ ਅਸੀਂ ਇੱਕ ਆਰਟ ਮੂਵੀ ਬਣਾਉਂਦੇ ਹਾਂ ਸੇਧ ਦੇਣ ਲਈ ਨੌਜਵਾਨਾਂ ਨੂੰ, ਅਤੇ ਸਾਨੂੰ ਉਹ ਚੀਜ਼ਾਂ ਕਰਨੀਆਂ ਪੈਂਦੀਆਂ। ਜੇ ਅਸੀਂ ਸੇਧ ਦੇਣ ਲਈ ਸੱਚ ਨੂੰ ਛੁਪਾ ਦਾਂਗੇ, ਹੁਣ ਉਹ ਚੀਜ਼ ਮੈਂ ਜੇ ਕੱਪੜੇ ਦੇ ਪਿੱਛੇ ਕੱਪੜਾ ਹਿਲ ਨਹੀਂ, ਉਹ ਲੇਕਿਨ ਫੀਲ ਕਿ ਹਾਂ ਯਾਰ ਕਿੰਨਾ ਦਰਦ ਹੈ ਇਹਦੇ 'ਚ। ਬਿਲਕੁਲ ਰਾਈਟ, ਮਤਲਬ ਇੱਕ ਦਰਦ ਨੂੰ ਉੱਦਾਂ ਬਿਆਨ ਨਹੀਂ ਕਰ ਸਕਦੇ ਆਪਾਂ ਜੇ ਉਹਨੂੰ ਪ੍ਰੈਜੈਂਟ ਨਹੀਂ ਕਰਾਂਗੇ। ਸੋ ਉਹ ਫਿਲਮ ਅਡਲਟਸ ਵਾਸਤੇ ਸੀ, ਨੋਟ ਫੋਰ, ਉਹ ਅੱਜ ਕੱਲ੍ਹ ਦੇ ਨੌਜਵਾਨ ਮੁੰਡਿਆਂ ਦੀ ਫਿਲਮ ਸੀ ਕਿ ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਇੱਕ ਮੈਸੇਜ ਸੀ ਵੀ ਇਸ਼ਕ ਨੂੰ ਗੰਦਾ ਨਾ ਕਰੋ, ਪਿਆਰ ਜਿਹੜਾ ਹੈਗਾ ਨਾ ਇਹਦੀ ਇੱਕ ਅਲੱਗ ਮਿਸਾਲ ਦਿਓ, ਇਹ ਨਹੀਂ ਕਿ ਤੁਸੀਂ ਚੀਟ ਕਰਦੇ ਫਿਰੋ ਹਰੇਕ ਨਾਲ। ਸੋ ਇਹਨੂੰ ਇੱਕ ਦਰਜਾ ਦਿਓ, ਇਹਨੂੰ ਦਰਜਾ ਦਿਓ ਦੇਣਾ ਜੋ ਬਣਦਾ ਹੈ ਦੋਸਤੀ ਦੇ ਵਿੱਚ ਚੱਲ ਕੇ, ਜਿਹੜੇ ਮੁੰਡਿਆਂ ਦੇ ਵੀ ਹਾਂ ਗੱਲਾਂ ਚ ਆ ਕੇ ਗਲਤ ਕੰਮ। ਦੇਖੋ ਇਹ ਗਲਤ ਕੰਮ ਕੀ ਕਰਦੇ ਆ,
ਤੁਹਾਨੂੰ ਪਤਾ ਹੀ ਹੁਣ ਮੈਂ ਨਹੀਂ ਕਹਿਣਾ ਚਾਹੁੰਦਾ ਦਰਸ਼ਕਾਂ ਸਾਹਮਣੇ, ਕਿਉਂਕਿ ਉਹ ਦਰਸ਼ਕਾਂ ਨੇ ਫਿਲਮ ਦੇਖੀ ਆ, ਉਹਨਾਂ ਨੇ ਉਹ ਬਹੁਤ ਐਪਰੀਸ਼, ਮੈਨੂੰ ਸਭ ਤੋਂ ਜ਼ਿਆਦਾ ਇਹ ਸੀ ਵੀ ਕੈਨੇਡਾ ਅਮੈਰੀਕਾ 'ਚ ਵੱਸਦੇ ਜਿਹੜੇ ਸੱਜਣ ਉਹ ਬਹੁਤ ਗਾਲਾਂ ਕੱਢਣਗੇ, ਪਰ ਸਭ ਤੋਂ ਜ਼ਿਆਦਾ ਫੋਨ ਮੈਨੂੰ ਉੱਥੋਂ ਆਏ, ਉੱਥੋਂ ਦੀਆਂ ਬੇਟੀਆਂ ਭੈਣਾਂ ਦੇ ਕਿ ਭਾਅ ਜੀ ਜਿਹੜੀ ਤੁਸੀਂ ਇਹ ਫਿਲਮ ਬਣਾਈ ਹੈ ਨਾ, ਮੇਰੀ ਸਹੇਲੀ ਨਾਲ ਇੱਦਾਂ ਹੋਇਆ, ਇਹ ਤੁਸੀਂ ਅਵੇਅਰ ਕਰਤਾ, ਕੁੜੀਆਂ ਨੂੰ ਅਵੇਅਰ ਕੀਤਾ, ਮੁੰਡਿਆਂ ਨੂੰ ਸੋਚ ਉਹਨਾਂ ਦੀ ਉਸ ਲੈਵਲ ਤੇ ਉਸ ਲੈਵਲ। ਹੁਣ ਆਈ ਥਿੰਕ ਜੇ ਹੁਣ ਫਿਲਮ 6 ਲੱਖ ਵਿਊਜ਼ ਆ ਯੂਟਿਊਬ 'ਤੇ, ਉਸ 6 ਲੱਖ ਬੰਦੇ 'ਚੋਂ ਅਗਰ 200 ਬੰਦਾ ਵੀ ਸੁਧਰ ਗਿਆ ਤਾਂ ਮੇਰੀ ਉਹ ਫਿਲਮ ਬਣਾਉਣ ਦਾ ਮਕਸਦ ਪੂਰਾ ਹੋ। ਬਿਲਕੁਲ ਸਹੀ ਗੱਲ ਹੈ, ਜਿਹਨੇ ਵੰਡ ਨਹੀਂ ਵੀ ਦੇਖੀ, ਜਿੰਨੇ ਵੀ ਮੇਰੇ ਦਰਸ਼ਕ ਦੇਖ ਰਹੇ ਨੇ, ਬਹੁਤ ਵਧੀਆ ਕਨਸੈਪਟ ਹੈ, ਸਿੱਖਿਆ ਦੇਣ ਵਾਲਾ ਕਨਸੈਪਟ ਹੈ। ਬਹੁਤ ਸਾਰੀਆਂ ਗੱਲਾਂ ਕਰ ਰਹੀਆਂ ਨੇ ਹਰਜੀਤ ਰਿੱਕੀ ਜੀ ਨਾਲ, ਅਸੀਂ ਉਹਨਾਂ ਦੀ ਆਉਣ ਵਾਲੀ ਫਿਲਮ ਬਾਰੇ, ਪਰ ਉਸ ਤੋਂ ਪਹਿਲਾਂ ਅਸੀਂ ਲੈਣੇ ਇੱਕ ਛੋਟਾ ਜਿਹਾ ਬ੍ਰੇਕ। ਬ੍ਰੇਕ ਤੋਂ ਬਾਅਦ ਥੋੜ੍ਹਾ ਬਹੁਤ ਬਹੁਤ ਸਵਾਗਤ ਹੈ, ਅਤੇ ਅੱਜ ਸਾਡੇ ਨਾਲ ਬੈਠੇ ਨੇ ਹਰਜੀਤ ਰਿੱਕੀ ਜੀ, ਅਤੇ ਅਸੀਂ ਜਾਣਦੇ ਉਹਨਾਂ ਦੀ ਨਵੀਂ ਫਿਲਮ ਬਾਰੇ, ਅਤੇ ਹੁਣ ਆਪਾਂ ਆਉਂਦੇ ਹਾਂ ਕਰੰਟ ਤੁਹਾਡਾ ਜਿਹੜਾ ਮੂਵੀ ਆਈ ਹੈ ਵੰਸ ਅਪਨ ਅ ਟਾਈਮ ਇਨ ਅੰਮ੍ਰਿਤਸਰ, ਉਹਦੇ ਬਾਰੇ, ਉਹ ਕਿੱਦਾਂ ਮਤਲਬ ਤੁਹਾਡਾ ਪਲਾਨ ਬਣਿਆ ਅਤੇ ਕਿੱਥੋਂ ਸ਼ੁਰੂ ਹੋਇਆ ਕਿ ਆਪਾਂ ਮੂਵੀ ਬਣਾਉਣੀ ਹੈ ਜਾਂ ਇਸ ਤਰੀਕੇ ਦੀ ਮੂਵੀ ਬਣਾਉਣੀ ਹੈ? ਕਿਉਂਕਿ ਮੈਂ ਖੁਦ ਵੀ ਦੇਖ ਕੇ ਆਇਆ, ਬਹੁਤ ਸੋਹਣੀ ਮੂਵੀ ਬਣੀ ਹੈ, ਅਤੇ ਮਾਸ਼ਾਅੱਲਾ ਪੰਜਾਬ ਦੇ ਵਿੱਚ ਸਾਰੇ ਓਵਰਸੀਜ਼ ਵੀ ਹਿੱਟ ਜਾ ਰਹੀ ਹੈ, ਅਤੇ ਉਹ ਕਿੱਦਾਂ ਪਲਾਨ ਬਣਿਆ, ਸ਼ੁਰੂ ਤੋਂ ਸ਼ੁਰੂਆਤ ਕਿੱਥੋਂ ਹੋਈ ਉਹਦੀ? ਭਾਜੀ ਬਹੁਤ ਚਿਰ ਪਹਿਲਾਂ ਨਾ, ਤੁਸੀਂ ਦੇਖਣਾ ਗੁਰਦੁਆਰਿਆਂ 'ਚ ਕਈ ਜਗ੍ਹਾ ਖਬਰਾਂ ਆਈਆਂ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਉਹਨਾਂ ਦੀ ਬੇਅਦਬੀ ਕੀਤੀ ਜੀ, ਬਹੁਤ ਮਸਲਾ ਉੱਠਿਆ ਸੀਗਾ ਇਸ ਵਾਰ। ਉਹ ਮਸਲਾ ਜਦੋਂ ਉੱਠਿਆ ਨਾ ਇੱਕ ਦੋ ਜਗ੍ਹਾ 'ਤੇ, ਉਦੋਂ ਹੀ ਮੈਂ ਸੋਚ ਲਿਆ ਕਿ ਕੁਛ ਨਾ ਕੁਛ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਕੁਛ ਸਾਨੂੰ ਇਸ ਟੌਪਿਕ 'ਤੇ ਵੀ ਕਰਨਾ ਚਾਹੀਦਾ ਜੋ ਸਾਡੇ ਗੁਰੂ ਘਰਾਂ ਦੀ ਬੇਅਦਬੀ ਹੋ ਰਹੀ ਹੈ। ਇਹ ਫਿਲਮ ਅਸੀਂ ਆਈਡੀਆ ਤਿਆਰ ਕੀਤਾ, ਸ਼ੁਰੂ ਕੀਤੀ ਇਨ ਬਿਟਵੀਨ ਹੀ ਮੋਗੇ ਵਾਲਾ ਜਿਹੜਾ ਕਾਂਡ ਹੋਇਆ, ਜਿੱਥੇ ਦੋ ਸਿੰਘ ਵੀ ਸ਼ਹੀਦ ਹੋਏ, ਦੋ ਸਿੰਘ ਸ਼ਹੀਦ ਹੋਏ ਔਰ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਉਹਨਾਂ ਦੀ ਇੰਨੀ ਬੇਅਦਬੀ ਕੀਤੀ ਗਈ, ਇੱਥੋਂ ਦੰਗੇ ਭੜ ਗਏ ਔਰ ਇੱਦਾਂ ਦਾ ਪੰਜਾਬ ਦਾ ਮਾਹੌਲ ਹੋ ਗਿਆ ਸੀ ਕਿ ਹਿੰਦੂ ਸਿੱਖ ਮੁਸਲਮਾਨ ਇੱਕ ਦੂਸਰੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਪਏ ਕਿ ਇਹਨੇ ਕੀਤਾ ਇਹਨੇ ਕੀਤਾ। ਦੇਖੋ ਜਦੋਂ ਵੀ ਕੋਈ ਸਿੱਖ ਗੁਰਦੁਆਰਾ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਊਗੀ, ਉਹ ਸ਼ੱਕ ਆਪਣਾ ਜਾਂ ਹਿੰਦੂ 'ਤੇ ਜਾਣਾ ਜਾਂ ਮੁਸਲਮਾਨ, ਜੇ ਮੰਦਰ 'ਚ ਹੋ ਗਈ ਤਾਂ ਸ਼ੱਕ ਮੁਸਲਮਾਨ ਅਤੇ ਸਿੱਖ 'ਤੇ, ਅਤੇ ਜੇ ਮੁਸਲਮਾਨਾਂ ਦੇ ਹੋ ਗਿਆ ਤਾਂ ਉਹ ਗੱਲ ਸਿੱਖ ਅਤੇ ਹਿੰਦੂਆਂ ਦੇ। ਇਹ ਬਹੁਤ ਵੱਡਾ ਇੱਕ ਸੰਜੀਦਾ ਮਾਹੌਲ ਬਣ ਗਿਆ ਸੀ। ਬੀਂਗ ਏ ਸਿੱਖ ਮੇਰਾ ਇਹ ਫਰਜ਼ ਸੀ, ਕਿਉਂਕਿ ਮੈਂ ਡਾਇਰੈਕਟਰ ਹਾਂ, ਕਿ ਇਸ ਚੀਜ਼ ਨੂੰ ਕਿੱਦਾਂ ਸੰਭਾਲਿਆ ਜਾਵੇ। ਤਾਂ ਅਸੀਂ ਫਿਲਮ ਬਣਾਈ ਵੰਸ ਅਪੋਨ ਏ ਟਾਈਮ ਇਨ ਅੰਮ੍ਰਿਤਸਰ, ਹਰਿਮੰਦਰ ਸਾਹਿਬ ਨੂੰ ਲੈ ਕੇ, ਕਿ ਜਿਹੜੇ ਗੁਰਦੁਆਰਾ ਅਸੀਂ ਬਣਾਉਂਦੇ ਹਾਂ ਉਹਨਾਂ ਦੀ ਸਾਂਭ ਸੇਵਾ ਸੰਭਾਲ ਦਾ ਕੰਮ ਸਿਰਫ ਪੁਲਿਸ ਦਾ ਨਹੀਂ ਹੈ ਜਾਂ ਸਰਕਾਰ ਦਾ ਨਹੀਂ ਹੈ, ਸਾਡੇ ਵੀ ਕੁਛ ਫਰਜ਼ ਨੇ ਔਰ ਸਾਨੂੰ ਆਪਣੇ ਆਪਣੇ ਫਰਜ਼ਾਂ ਲਈ ਅਵੇਅਰ ਹੋਣਾ ਚਾਹੀਦਾ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਜਾਂ ਇੱਦਾਂ ਦੀਆਂ ਕੋਈ ਵੀ ਚੀਜ਼ਾਂ ਹੋ ਰਹੀਆਂ, ਇਹ ਨਾ ਤਾਂ ਸਿੱਖ ਕਰ ਰਿਹਾ, ਨਾ ਹਿੰਦੂ ਕਰ ਰਿਹਾ, ਮੁਸਲਮਾਨ, ਕੋਈ ਤੀਸਰਾ ਹੈ ਜਿਹੜਾ ਸਾਨੂੰ ਲੜਾਉਣਾ ਚਾਹੁੰਦਾ, ਤੀਸਰਾ ਆਂਸਰ ਹੈ ਜਿਹਦਾ ਮਤਲਬ ਇਹਨਾਂ ਨਾ ਕੋਈ ਮਤਲਬ ਨਾਲ ਕੋਈ ਧਰਮ ਨਾਲ ਕੋਈ ਸੰਬੰਧ ਨਹੀਂ ਹੈ, ਉਹ ਲੜਾਉਣਾ ਚਾਹੁੰਦਾ। ਫਿਰ ਦੂਸਰਾ ਸਭ ਤੋਂ ਵੱਡਾ ਮਕਸਦ ਸੀ SGPC। ਹੁਣ ਤੁਸੀਂ ਕਿੰਨੀਆਂ ਕੰਪਲੇਂਟਸ ਕਰ ਲਓ SGPC ਨੂੰ ਵੀ ਤੁਹਾਡੀ ਆਹ ਦਰੁਸਤ ਨਹੀਂ ਹੈ, ਆਹ ਦਰੁਸਤ ਨਹੀਂ ਹੈ, ਤੁਸੀਂ ਕਮਰਾ ਲੈਣ ਚਲੇ ਜਾਓ ਬਿਨਾਂ ਸਿਫਾਰਿਸ਼ ਤੋਂ, ਤੁਹਾਨੂੰ ਕਮਰਾ ਹੀ ਨਹੀਂ ਮਿਲਣਾ। ਬਿਲਕੁਲ ਸਹੀ ਜੀ, ਬਹੁਤ ਤੁਸੀਂ ਜਿਹੜੇ ਬਾਹਰੋਂ ਵੀ ਆਉਂਦੇ ਨੇ, ਬਾਹਰੋਂ ਸ਼ਰਧਾਲੂ ਆਉਂਦੇ, NRI ਸਰਾਂ ਬਣਾਈ ਆ, ਲੇਕਿਨ ਤੁਸੀਂ ਚਲੇ ਜਾਓ ਉੱਥੇ ਬਿਨਾਂ ਸਿਫਾਰਿਸ਼ ਕੁਛ ਨਹੀਂ ਹੋਣਾ, ਸਿਰਫ ਜਿਹੜੇ ਲੱਗੇ ਹੋਏ ਨੇ ਉਹਨਾਂ ਦੇ ਆਪਣੇ ਰਿਸ਼ਤੇਦਾਰ ਆਉਂਦੇ ਨੇ, ਬਸ ਸਿਫਾਰਿਸ਼ ਹੈਗੀ ਆ ਤਾਂ ਕਮਰਾ ਮਿਲੇਗਾ, ਨਹੀਂ ਤਾਂ ਨਹੀਂ ਮਿਲੇਗਾ, ਇਹ ਗੁਰੂ ਘਰ। ਫਿਰ ਅਸੀਂ ਇਹ ਦਿਖਾਇਆ ਕਿ ਦੀਨਾਨਗਰ ਤੱਕ ਅਟੈਕ ਹੋ ਚੁੱਕਾ, 3 ਟੈਰਰਿਸਟ ਗਨਸ ਲੈ ਕੇ ਉੱਥੇ ਆਏ, ਆਉਣ ਦਾ ਸ਼ਾਇਦ ਉਹਨਾਂ ਦਾ ਮਨਸਾ ਹਰਿਮੰਦਰ ਸਾਹਿਬ ਨਾਲ ਹੋਵੇ, ਹੋ ਸਕਦਾ। ਹੁਣ ਕੋਈ ਸ਼ਰਾਰਤੀ ਤੱਤਵ ਹਰਿਮੰਦਰ ਸਾਹਿਬ ਗਨਸ ਲੈ ਕੇ ਵੜ ਜਾਏ ਉੱਥੇ, ਘਟਨਾ ਨੂੰ ਅੰਜਾਮ ਦੇ ਦੇ, ਤਾਂ ਦੇਸ਼ ਦਾ ਕੀ ਹੋਊਗਾ, ਪੰਜਾਬ ਦਾ ਕੀ ਹੋਊਗਾ? ਇੱਥੇ ਤਾਂ ਅਸੀਂ ਅੱਗੇ ਇੰਨੀ ਵੱਡੀ ਤ੍ਰਾਸਦੀ ਭੁਗਤ ਕੇ ਹਟੇ ਹਾਂ 84 ਦੀ, ਅਤੇ ਹੁਣ ਵੀ ਅਸੀਂ ਅਵੇਅਰ ਨਹੀਂ ਹੋ ਰਹੇ, ਕਿਉਂ ਨਹੀਂ ਹੋ ਰਹੇ? SGPC ਸੁੱਤੀ ਪਈ ਆ, ਉਹਨੂੰ ਦਿਖ ਨਹੀਂ ਰਿਹਾ, ਕੋਈ ਕਿਸੇ ਦੀ ਚੈਕਿੰਗ ਨਹੀਂ ਹੈ, ਜਿੱਧਰੋਂ ਮਰਜ਼ੀ ਚਾਹ ਵਰਨਾ ਕੋ ਸਾਂਝਾ, ਜੇ ਉਹ ਸਭ ਧਰਮਾਂ ਲਈ ਸਾਂਝਾ ਨਾ, ਤਾਂ ਸਾਰੇ ਟੈਰਰਿਸਟਾਂ ਲਈ ਵੀ ਉਹ ਸਾਂਝਾ ਹੀ ਹੈ, ਕੋਈ ਵੀ ਕਿਤੋਂ ਵੀ ਆ ਸਕਦਾ, ਕੋਈ ਸਿਕਿਉਰਿਟੀ ਨਹੀਂ, ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ, ਕੋਈ ਸੁਣਵਾਈ ਨਹੀਂ ਤੁਹਾਡੀ। ਹੁਣ ਇਹ ਫਿਲਮ ਜਦੋਂ ਅਸੀਂ ਬਣਾਈ ਤਾਂ ਇਹਦੇ 'ਚ ਇੱਕ ਸੀਨ ਆ, ਪਿਸਟਲ ਲੈ ਕੇ ਬੰਦਾ ਅੰਦਰ ਗਿਆ,
ਹੁਣ ਟ੍ਰੇਲਰ 'ਚ ਪਾਇਆ ਅਤੇ ਉਹਦੇ 'ਤੇ SGPC ਨੇ ਵਿਵਾਦ ਖੜਾ ਕਰਤਾ, ਕੁਛ ਲੋਕਾਂ ਨੇ ਫੋਨ ਕੀਤਾ ਜਿਹੜੇ ਪਤਾ ਨਹੀਂ ਕੌਣ ਸੀ ਕਿਹਨਾਂ ਨੇ, ਜਾਂ ਕੀਤਾ ਵੀ ਨਹੀਂ ਕੀਤਾ ਸਾਨੂੰ ਨਹੀਂ ਪਤਾ। ਚਲੋ ਜੀ, ਕਹਿੰਦੇ ਸੀਨ ਜਿਹੜਾ ਗਲਤ ਦਿਖਾਤਾ ਹੈ, ਘੱਟੋ ਇਹ ਮਰਿਆਦਾ ਦੇ ਖਿਲਾਫ ਆਈ ਹੈ ਉਹ। ਮੈਨੂੰ ਬੇਦੀ ਸਾਹਿਬ ਦਾ ਫੋਨ, ਮੈਂ ਕਿਹਾ ਬੇਦੀ ਸਾਹਿਬ ਤੁਸੀਂ, ਤੁਹਾਨੂੰ ਇਹ ਸੀਨ ਦੇਖ ਕੇ ਲੱਗ ਰਿਹਾ ਵੀ ਇਹ ਛੋਟਾ ਜਿਹਾ ਸ਼ਾਰਟ ਆ, ਪਰ ਜਦੋਂ ਪੂਰੀ ਫਿਲਮ ਦੇਖੋਗੇ ਤੁਸੀਂ ਬਿਲਕੁਲ ਇਹ ਮਹਿਸੂਸ ਨਹੀਂ ਕਰੋਗੇ ਵੀ ਇਹ ਗਲਤ ਸੀਨ ਆ ਜਾਂ ਮਰਿਆਦਾ ਦੇ ਖਿਲਾਫ ਆ। ਨਹੀਂ ਜੀ ਸੀਨ, ਮੈਂ ਕਿਹਾ ਠੀਕ ਹੈ ਜੀ, ਮੈਂ ਟੀ ਵੀ 'ਤੇ ਉਹ ਸੀਨ ਨਹੀਂ ਚਲਾਇਆ। ਫਿਲਮ ਕੰਪਲੀਟ ਹੋਈ, ਮੈਂ SGPC ਨੂੰ 1.5-2 ਮਹੀਨੇ ਦਾ ਫੋਨ ਕਰ ਰਿਹਾ ਕਿ ਭਾਅ ਜੀ ਫਿਲਮ ਤਿਆਰ ਆ, ਫਿਲਮ ਦੇਖੋ ਭਾਅ ਜੀ, ਫਿਲਮ ਤਿਆਰ ਆ, ਤੁਸੀਂ ਬੰਬੇ ਆਓਗੇ, ਟਿਕਟਾਂ ਭੇਜਾਂ ਜਾਂ ਮੈਂ ਲੈ ਕੇ ਅੰਮ੍ਰਿਤਸਰ ਆਵਾਂ, ਉੱਥੇ ਤੁਹਾਨੂੰ ਫਿਲਮ ਦਿਖਾਵਾਂ। ਸੋਚਦੇ ਹਾਂ ਜੀ, ਵਿਚਾਰਦੇ ਹਾਂ ਜੀ, ਸੋਚਦੇ ਹਾਂ ਜੀ, ਵਿਚਾਰਦੇ ਹਾਂ, ਵਿਚਾਰਦੇ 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 ਸਾਡੀ ਫਿਲਮ 'ਤੇ ਇਹਨਾਂ ਨੇ ਰੋਕ ਲਵਾਤੀ। ਚਲੋ, ਪਹਿਲੀ 5-ਮੈਂਬਰੀ ਕਮੇਟੀ ਸੈਂਸਰ ਨੇ ਰੋਕ ਲਾਤੀ, ਸੈਕਿੰਡ 9 ਮੈਂਬਰਾਂ ਦੀ ਕਮੇਟੀ ਆ, ਉਹਨੇ ਫਿਲਮ ਦੇਖੀ ਅਤੇ ਫਿਲਮ ਦੇਖ ਕੇ ਉਹਨੇ ਕਿਹਾ ਵੀ ਕਿਸ ਬੇਵਕੂਫ ਨੇ ਤੁਹਾਨੂੰ ਇਹ ਇਹ ਓਬਜੈਕਸ਼ਨ ਲਾਇਆ ਵੀ ਇਹ ਤਾਂ ਫਿਲਮ ਧਰਮਾਂ ਨੂੰ ਜੋੜਦੀ ਹੈ, ਇਹ ਤਾਂ ਸਭ ਨੂੰ ਪਿਆਰ ਦਾ ਮੈਸੇਜ ਦਿੰਦੀ ਆ ਅਤੇ ਤੁਹਾਡੀ ਫਿਲਮ 'ਤੇ ਬੈਨ ਆ, ਤਾਂ ਉਹਨਾਂ ਨੇ ਵਿਦਾਊਟ ਕੱਟ ਸਾਨੂੰ UA ਦੇ ਦਿੱਤਾ। ਮਤਲਬ ਤੁਸੀਂ ਸੈਂਸਰ ਪਹਿਲਾਂ ਕਰਵਾ ਲਏ ਸੀ? ਪਹਿਲਾਂ ਨਹੀਂ, ਫਿਰ ਦੁਬਾਰਾ ਇਹਨਾਂ ਦੀ ਰੋਕ ਤੋਂ ਬਾਅਦ ਸਪੈਸ਼ਲ ਕਮੇਟੀ ਨੇ ਫਿਲਮ ਦੇਖੀ, SGPC ਦੀ ਰੋਕ ਤੋਂ ਬਾਅਦ ਸਪੈਸ਼ਲ ਕਮੇਟੀ ਨੇ ਦੇਖੀ ਔਰ ਖੜ੍ਹੇ ਹੋ ਕੇ ਤਾੜੀਆਂ ਮਾਰੀਆਂ। ਤਾੜੀਆਂ ਮਾਰ ਕੇ ਉਹਨਾਂ ਨੇ ਕਿਹਾ ਵੀ ਇਹ ਫਿਲਮ ਤਾਂ ਇੰਨੀ ਵਧੀਆ, ਧਰਮਾਂ ਨੂੰ ਜੋੜਦੀ ਹੈ, ਕੌਮਾਂ ਨੂੰ ਜੋੜਦੀ, ਅਤੇ ਇਹਦੇ 'ਚ ਕੀ ਖਿਲਾਫਤ ਹੈ, SGPC ਨੂੰ ਕੀ ਇਤਰਾਜ਼ ਹੈ ਇਸ ਗੱਲ 'ਤੇ? ਚਲੋ ਜੀ, ਉਹ ਹੋਣ ਤੋਂ ਬਾਅਦ ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਸਾਨੂੰ ਸੈਂਸਰ ਮਿਲ ਗਿਆ, ਹੁਣ ਤਾਂ ਫਿਲਮ ਦੇਖ ਲਓ, ਦੇਖਦੇ ਹਾਂ ਜੀ, ਬਸ 2-4 ਦਿਨ, ਬਸ 2-4 ਦਿਨ ਕਰਦੇ ਕਰਦੇ ਜੀ 29 ਨੂੰ ਅਸੀਂ ਫਿਲਮ ਨਹੀਂ ਰਿਲੀਜ਼ ਕਰ ਪਾਏ, ਹੋਰ ਅੱਗੇ ਸਾਡੇ ਕੋਲ ਡੇਟ ਨਹੀਂ ਸੀ। 10 ਜੂਨ ਨੂੰ ਸਾਡੇ ਨਾਲ ਇੱਕ ਫਿਲਮ ਹੋਰ ਆ ਰਹੀ ਸੀ, ਉਹਦੇ ਨਾਲ ਸਾਨੂੰ ਆਉਣਾ ਪਿਆ, ਹੋਰ ਵੀ ਹਿੰਦੀ ਫਿਲਮਾਂ ਇੰਨੀਆਂ ਆਈਆਂ, ਸਾਡਾ ਫਾਈਨੈਂਸ਼ਲੀ ਕਾਫੀ ਲੌਸ ਹੋਇਆ। ਫਿਰ ਉਸ ਤੋਂ ਬਾਅਦ ਫਿਲਮ ਲੱਗ ਗਈ, ਫਰਾਈਡੇ ਫਿਲਮ 10 ਜੂਨ ਨੂੰ ਲੱਗ ਗਈ, ਲੱਗਣ ਤੋਂ ਬਾਅਦ ਫਰਾਈਡੇ ਬੀਤਿਆ, ਸੈਚਰਡੇ ਬੀਤਿਆ, ਸੰਡੇ, ਮੈਂ ਸੰਡੇ ਕਿਹਾ ਬੇਦੀ ਸਾਹਿਬ ਹੁਣ ਤਾਂ ਫਿਲਮ ਦੇਖ ਲਓ, ਹੁਣ ਤਾਂ ਸੰਗਤ ਨੇ ਵੀ ਜਕਾਰੇ ਲਾ ਕੇ ਸਵਾਗਤ ਕਰਤਾ ਹੈ ਵੀ ਪਲੀਜ਼ ਹੁਣ ਤਾਂ ਫਿਲਮ ਦੇਖੋ। ਫਿਰ 10 ਟਿਕਟਾਂ ਮੈਂ ਭੇਜੀਆਂ, ਇਹ ਨਹੀਂ ਹੈ ਕਿ ਉਹ ਟਿਕਟਾਂ ਵੀ ਕੋਲੋਂ ਨਹੀਂ ਲਈਆਂ, ਉਹ ਵੀ ਸਾਨੂੰ ਭੇਜਣੀਆਂ ਪਈਆਂ, ਦੇਖੋ ਵੀ ਗੁਰੂ ਘਰ ਦੀ ਚੀਜ਼ ਹੈ ਅਤੇ ਉਹ ਵੀ ਭੇਜੀਆਂ। ਉਹ ਫਿਰ ਦੇਖਿਆ, ਦੇਖ ਕੇ ਸਿੱਖ ਧਰਮ ਨੂੰ ਕਿੰਨਾ ਪ੍ਰਮੋਟ ਕਰਦੇ, ਧਰਮ ਪ੍ਰਚਾਰ, ਹੋਰ ਕੀ ਹੈ, ਕੁਛ ਨਹੀਂ। ਬਿਲਕੁਲ ਸਹੀ, ਇਹ ਪ੍ਰੋਪਰ ਜਿਹੜਾ ਤੁਸੀਂ ਦੱਸਿਆ, ਇਹ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਧਿਆਨ ਨਾਲ ਸੁਣਿਆ ਕਿ ਜੋ ਹੋਇਆ ਕਿ ਇੱਕ ਸਿੱਖ ਧਰਮ ਨੂੰ ਪ੍ਰਮੋਟ ਕਰਨ ਵਾਲੀ ਮੂਵੀ ਸੀਗੀ, ਪਰ ਇੱਕ ਵੇਖਣ ਦਾ ਟਾਈਮ ਨਹੀਂ SGPC ਦੇ ਕੋਲ। ਬਹੁਤ ਵਧੀਆ। ਅਤੇ ਭਾਅ ਜੀ ਹੁਣ ਆਪਾਂ ਥੋੜ੍ਹਾ ਜਿਹਾ ਮੂਵੀ ਦੀ ਗੱਲ ਕਰਦੇ ਹਾਂ ਕਿ ਕਿੱਦਾਂ ਮੈਂ ਤੁਹਾਨੂੰ ਪੁੱਛਿਆ ਸੀ ਸਵਾਲ ਆਪਣਾ ਉੱਧਰ ਚਲਾ ਗਿਆ, ਕਿਉਂਕਿ ਤੁਸੀਂ ਪੂਰਾ ਉਸ ਟਾਈਮ ਇਸ ਟਾਈਮ ਗੁੱਸੇ ਵਿੱਚ ਹੋ ਕਿ ਗੁੱਸਾ, ਇਹ ਭਾਅ ਜੀ ਹੁੰਦਾ ਬੰਦੇ ਨੂੰ ਕਿ ਮਿਹਨਤ ਕੀਤੀ ਹੋਵੇ ਕਿਸੇ ਚੀਜ਼, ਇਹ ਕਿਸੇ ਹੋਰ ਧਰਮ ਦਾ ਕੰਮ ਹੋਵੇ ਨਾ ਜੀ, ਜੇ ਮੰਨ ਲਓ ਕਿਸੇ ਹਿੰਦੂ ਸਿੱਖ ਹਿੰਦੂ ਫੈਮਿਲੀ ਵੱਲੋਂ ਇਹ ਗੱਲ ਹੋਵੇ ਤਾਂ ਮੈਂ ਕਹਾਂ ਠੀਕ ਹੈ ਜੀ, ਇਹ ਮੇਰੇ ਧਰਮ ਦਾ ਬੰਦਾ ਨਹੀਂ। ਮੁਸਲਿਮ ਫੈਮਿਲੀ ਵੱਲੋਂ ਇਹ ਕੋਸ਼ਿਸ਼ ਇਹ ਕੀਤੀ ਗਈ ਹੋਵੇ, ਮੁਸਲਿਮ ਕਮੇਟੀ ਵੱਲੋਂ ਇਹ ਕੀਤਾ ਹੋਵੇ ਤਾਂ ਮੈਂ ਕਹਾਂ ਜੀ ਹਾਂ ਜੀ ਮੇਰੀ ਕੌਮ ਨਹੀਂ ਹੈ, ਇਹਨਾਂ ਨੂੰ ਪਤਾ ਨਹੀਂ, ਮੇਰੀ ਹੀ ਕੌਮ ਦੇ ਬੰਦੇ, ਮੇਰੇ ਹੀ ਧਰਮ ਦੇ ਬੰਦੇ, ਸਾਡੇ ਆਪਣੇ ਹੀ ਧਰਮ ਦੇ ਬੰਦੇ ਸਾਡੇ ਆਪਣਿਆਂ ਦੇ ਖਿਲਾਫ ਆ, ਇਹ ਕੀ ਹੈ, ਇਹ ਢਡੋਰਾ ਪੁੱਟ ਰਿਹਾ। 1920 'ਚ SGPC ਦਾ ਗਠਨ ਹੋਇਆ ਸੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ, ਅੱਜ ਉਹ ਸਾਂਭ ਸੰਭਾਲ ਲਈ ਲੜਾਈ ਦੰਗੇ ਹੋ ਰਹੇ, ਕਿਉਂ? ਇਲੈਕਸ਼ਨਾਂ ਹੁੰਦੀਆਂ, ਉਹ 'ਚ ਪੈਸਾ ਵੰਡਿਆ ਜਾਂਦਾ, ਉਹ 'ਚ ਦਾਰੂ ਵੰਡੀ ਜਾਂਦੀ, ਕੱਲ੍ਹ ਨਹੀਂ ਗੁਰੂ ਕੀ ਗੋਲਕ ਕੇ ਚੋਰ ਹੈ, ਚੋਰੀ ਹੈ ਬਸ, ਤਾਂ ਨਹੀਂ ਤਾਂ ਇੱਕ ਬੰਦਾ SGPC ਦੀ ਸੇਵਾ ਕਰ ਰਿਹਾ, ਉਹ ਕਹਿੰਦਾ ਹੁਣ ਮੈਂ ਕਰਨੀ ਹੈ, ਬੰਦਾ ਕਿ ਤੂੰ ਕਰ ਲਾ, ਇੱਦਾਂ ਕਿਉਂ ਨਹੀਂ ਕਹਿ ਰਿਹਾ, ਇੱਦਾਂ ਤਾਂ ਨਹੀਂ ਕਹਿ ਰਿਹਾ ਕਿ ਪੈਸਾ ਘਰ ਨੂੰ ਜਿਹੜਾ ਜਾਂਦਾ ਬੰਦ ਹੋ, ਜਿਹੜਾ ਪੈਸਾ ਉਹ ਕਿੱਦਾਂ, ਉਹ ਫਿਰ ਦੂਸਰਾ ਬੰਦਾ, ਇਹ ਇਹ ਪੈਸੇ ਦੀ ਲੜਾਈ ਆ, ਕੋਈ ਧਰਮ ਦੀ ਲੜਾਈ ਨਹੀਂ ਹੈ, ਸਿਰਫ ਪੈਸਾ, ਜਿਹੜਾ ਗੋਲਕ 'ਚ ਪੈਸਾ ਆ ਰਿਹਾ ਉਹਦੀ ਲੜਾਈ ਆ, ਹੋਰ ਕੋਈ ਲੜਾਈ ਨਹੀਂ ਸਾਡੇ ਸਿੱਖ ਧਰਮ 'ਚ। ਅਤੇ ਇਹਦੇ ਬਾਰੇ ਮੈਂ ਪੁੱਛੂੰਗਾ ਕਿ ਇਹਦੇ ਬਾਰੇ ਕਿਹਦਾ ਕੌਨਸੈਪਟ ਸੀਗਾ, ਇਹ ਇੱਕ ਡਾਇਰੈਕਟਰ ਦਾ ਪ੍ਰੋਪਰ ਸੀ ਜਾਂ ਉਹਦੇ ਨਾਲ ਮਿਲ ਕੇ ਬਣਾਇਆ ਗਿਆ? ਦੇਖੋ, ਇਹ ਇਹ ਜਿਹੜਾ ਕੌਨਸੈਪਟ ਸੀਗਾ, ਇਹ ਕੌਨਸੈਪਟ ਮੇਰਾ ਸੀ ਅਤੇ ਆਈਡੀਆ ਮੈਂ ਦਿੱਤਾ ਗੁਰਜਨ ਜੀ ਨੇ, ਫਿਲਮ ਲਿਖੀ, ਮੈਂ ਗੁਰਜਨ ਇੱਦਾਂ ਆਹ ਦਿਸ ਇਜ਼ ਮਾਈ ਆਈਡੀਆ ਔਰ ਆਹ ਕੰਮ ਕਰਨਾ, ਅਤੇ ਸਾਰੀ ਫਿਰ ਸਟੋਰੀ ਉਹਨੇ ਲਿਖੀ, ਸਕਰੀਨ ਪਲੇਅ ਮੇਰਾ ਅਤੇ ਗੁਰਜਨ ਦਾ ਮਿਲ ਕੇ ਅਸੀਂ ਬਣਾਇਆ। ਫਿਰ ਇਹ ਚੀਜ਼ ਮੋਹਿਤ ਮੇਰਾ ਛੋਟਾ ਵੀਰ ਅਸੀਂ ਡਿਸਕਸ ਕੀਤੀ, ਅਤੇ ਕਿਉਂਕਿ ਇਹੋ ਜਿਹੇ ਸਬਜੈਕਟ ਨੂੰ ਨਾ ਆਮ ਬੰਦਾ ਹੱਥ ਨਹੀਂ ਪਾ ਸਕਦਾ, ਨਹੀਂ ਪਾ ਸਕਦਾ, ਬਿਲਕੁਲ ਰਾਈਟ। ਸੋ ਮੋਹਿਤ ਨਾਲ ਮੈਂ ਡਿਸਕਸ ਕੀਤਾ, ਮੋਹਿਤ ਕਹਿੰਦਾ ਵੀਰ ਆਪਾਂ ਮਿਲ ਕੇ ਕਰਦੇ, ਅਤੇ ਮੋਹਿਤ ਦੇ ਫਾਦਰ ਨਾਲ ਗੱਲ ਹੋਈ, ਇਜ਼ ਅ ਜੈਮ ਆਫ ਪਰਸਨ, ਜਰਨੈਲ ਭਾਅ ਜੀ, ਉਹਨਾਂ ਦਾ ਜ਼ਿਕਰ ਮਤਲਬ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਸਾਰਾ ਫੇਲ ਆ ਕੰਮ। ਉਹ ਕਹਿੰਦੇ ਕੋਈ ਨਹੀਂ, ਜਿੱਦਾਂ ਤੁਸੀਂ ਤੁਹਾਨੂੰ ਚੰਗਾ ਲੱਗਦਾ, ਜੇ ਇੱਕ ਸੋਸ਼ਲ ਮੈਸੇਜ ਦੇਣਾ ਚਾਹੁੰਦੇ ਹੋ, ਜੇ ਕੁਛ ਕੌਮ ਲਈ ਕਰਨਾ ਚਾਹੁੰਦੇ ਹੋ, ਧਰਮ ਲਈ ਕਰਨਾ ਚਾਹੁੰਦੇ, ਕਰੋ, ਮੇਰੇ ਲਈ ਖੁੱਲ੍ਹੀ ਛੁੱਟੀ ਹੈ। ਉਹ ਜਦੋਂ ਉਹਨਾਂ ਨੇ ਗ੍ਰੀਨ ਸਿਗਨਲ ਦਿੱਤਾ, ਸਾਡੇ ਹੌਸਲੇ ਵੱਧ ਗਏ, ਫਿਰ ਅਸੀਂ ਇਹਦੀ ਰਿਸਰਚ ਪ੍ਰੋਪਰ ਹਰ ਜਗ੍ਹਾ, ਅਤੇ ਤੁਸੀਂ ਯਕੀਨ ਨਹੀਂ ਕਰਨਾ, 3-4 ਮਹੀਨੇ ਮੈਂ SGPC ਦੇ ਚੱਕਰ ਹੀ ਕੱਟਦਾ ਰਿਹਾ ਪਰਮਿਸ਼ਨਾਂ ਲਈ ਕਿ ਮੈਂ ਇੱਥੇ ਫਿਲਮ ਬਣਾਉਣਾ, ਇਸ ਕੋਨਸੈਪਟ ਤੇ, ਇਸ ਕੋਨਸੈਪਟ ਤੇ ਬਣਾਉਣਾ। ਨਹੀਂ ਰਹਿਣ ਦਿਓ, ਕੀ ਲੋੜ ਆ, ਮੋਨੇ ਸਿੱਖ ਲੈ ਲਏ ਤੁਸੀਂ, ਸਰਦਾਰ ਗੁਰਸਿੱਖ ਲੈ ਲਓ, ਇਹ
ਹੁਣ ਜੇ ਕੋਈ ਸੇਵਾ ਕਰਨਾ ਚਾਹੁੰਦਾ ਤੇ ਜੋ ਮੋਨਾ ਤੇ ਉਹ ਗੁਰੂ ਘਰ ਦੀ ਸੇਵਾ ਨਹੀਂ ਕਰ ਸਕਦਾ, ਕਰ ਸਕਦਾ, ਜ਼ਰੂਰ ਕਰ ਸਕਦਾ। ਉਹ ਫਿਰ ਜਾਂ ਤਾਂ ਉੱਥੇ ਮੋਨੇ ਬੰਦੇ ਦੀ ਐਂਟਰੀ ਬੈਨ ਕਰ ਦਿੱਤੀ ਜਾਵੇ, ਲਿਖਿਆ ਜਾਵੇ ਸਿਰਫ ਗੁਰਸਿੱਖਾਂ ਲਈ ਹੈ ਜੀ, ਬਿਲਕੁਲ ਰਾਈਟ, ਵੀ ਹਿੰਦੂ ਮੁਸਲਿਮ ਸਿੱਖ ਇਸਾਈ ਲਈ ਉਹ ਮਤਲਬ ਸਿੱਖਾਂ ਲਈ ਖੁੱਲਿਆ ਜਾਵੇ, ਉਹ ਵੀ ਜਿਹੜੇ ਸਿੱਖਾਂ ਚੋਂ ਵੀ ਜਿਹੜੇ ਗੁਰਸਿੱਖ ਹੈ, ਬਾਕੀਆਂ ਲਈ ਬੰਦ ਕਰਤਾ ਜਾਵੇ। ਉਹਨਾਂ ਤੋਂ ਮੱਥਾ ਟਕਾਇਆ ਜਾਂਦਾ, ਮੱਥਾ ਟੇਕ ਲਓ ਗੁੱਲਕ 'ਚ, ਕੋਈ ਪ੍ਰੋਬਲਮ ਨਹੀਂ, ਪਰ ਵੋਟ ਨਹੀਂ ਪਾ ਸਕਦਾ ਉਹ, ਕਿਉਂ ਸਹਿਜਧਾਰੀ ਹੈ। ਅਤੇ ਮਤਲਬ ਇਹ ਬੜੀਆਂ ਸਾਰੀਆਂ ਪ੍ਰੋਬਲਮਸ ਆ, ਜਾਂ ਤਾਂ ਫਿਰ ਉਹਦੀ ਐਂਟਰੀ ਵੀ ਤਿਉਂ ਨਾ ਮੱਥਾ ਟੇਕ ਭਾਈ, ਕਿਉਂਕਿ ਤੂੰ ਵਾਲ ਕੱਟੇ ਹੈ, ਤੂੰ ਪੈਸੇ ਦੀ ਕੋਈ ਪ੍ਰੋਬਲਮ ਨਹੀਂ, ਪੈਸੇ ਤੁਸੀਂ ਅੱਜ ਲੱਖ ਪੌਣ ਲੈ ਕੇ ਚਲੇ ਜਾਓ ਉੱਥੇ, SGPC ਤੁਹਾਡੀ ਬੜੀ ਆਓ ਭਗਤ ਹੋਊਗੀ, ਤੁਹਾਨੂੰ ਤੁਸੀਂ ਕਦੀ ਨੋਟ ਕਰਕੇ ਦਿੱਤਾ, ਜਦੋਂ 500 ਰੁਪਏ ਦਾ ਤੁਸੀਂ ਮੱਥਾ ਟੇਕਦੇ ਹੋ ਹਰਿਮੰਦਰ ਸਾਹਿਬ, ਫਟਕ ਦੇਣੀ ਤੈਨੂੰ ਸਰੂਪਾ ਦਿੱਤਾ ਜਾਂਦਾ, ਨਾਲ ਸਪੈਸ਼ਲ ਪ੍ਰਸ਼ਾਦ ਦਿੱਤਾ ਜਾਂਦਾ। ਇਹ ਕੀ ਹੈ? ਇਹ ਮਰਿਆਦਾ ਹੈ ਸਾਡੇ ਗੁਰੂ ਘਰ ਦੀ, ਵੀ ਜਿਹੜਾ ਸਿੱਖ ਜ਼ਿਆਦਾ ਮੱਥਾ ਟੇਕੂਗਾ 500 ਰੁਪਏ ਦਾ ਉਹਨੂੰ ਸਰੂਪਾ, ਅਤੇ ਜਿਹੜਾ 100 ਰੁਪਏ ਵਾਲਾ ਉਹ ਦੇਖਦਾ ਰਹਿੰਦਾ, ਉਹਨੂੰ ਕਹਿੰਦੇ ਚਲੋ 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 ਕਹਿਣਾ ਜਾਇਜ਼, ਕਿਉਂਕਿ ਸੰਗਤ ਦੀ ਬਾਹਰ ਲਾਈਨ ਹੁੰਦੀ ਹੈ, ਮੈਂ ਉਹਦੇ ਖਿਲਾਫ਼ ਨਹੀਂ ਹਾਂ, ਪਰ ਇਹ ਸਰੂਪੇ ਵਾਲੀ ਪ੍ਰਥਾ, ਜਿਹੜਾ ਪੈਸਾ ਜ਼ਿਆਦਾ ਦੂ ਉਹਦਾ ਸਰੂਪਾ, ਦੂਸਰੇ ਨੂੰ ਗੁਰੂ ਘਰ 'ਚੋਂ ਸਰੂਪਾ ਨਹੀਂ ਮਿਲਣਾ, ਕੀ ਇਹ ਜਾਇਜ਼ ਹੈ? ਹੁਣ ਮੇਰੇ ਸੀਨ 'ਤੇ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਕਰਨੀ ਭੁੱਲ ਗਿਆ, ਹੁਣ ਸੀਨ 'ਤੇ ਇਤਰਾਜ਼ ਲਾਇਆ ਕਿ ਉਹ ਜੀ ਹਥਿਆਰ ਲੈ ਕੇ ਅੰਦਰ ਤੁਸੀਂ ਦਿਖਾਇਆ, ਜਦਕਿ ਉਹ VFX ਨਾਲ ਸ਼ੂਟ ਕੀਤਾ, ਅਸੀਂ ਮਰਿਆਦਾ ਦੀ ਕੋਈ ਉਲੰਘਣਾ ਨਹੀਂ ਕੀਤੀ। ਹੁਣ ਜਦੋਂ ਰਾਣੀ ਆਉਂਦੀ ਹੈ ਇੰਗਲੈਂਡ ਦੀ, ਉਹ ਜੁਰਾਬਾਂ ਪਾ ਕੇ ਅੰਦਰ ਜਾਂਦੀ ਹੈ, ਪਤਾ ਤੈਨੂੰ ਇਸ ਗੱਲ ਦਾ? ਨਹੀਂ ਮੈਨੂੰ ਸ਼ਾਇਦ। ਇੰਗਲੈਂਡ ਦੀ ਜਿਹੜੀ ਰਾਣੀ ਆ, ਜਦੋਂ ਹਰਿਮੰਦਰ ਸਾਹਿਬ ਦਰਸ਼ਨਾਂ ਲਈ 2 ਵਾਰ ਆਈ ਆ, 2 ਵਾਰ ਜੁਰਾਬਾਂ ਪਾ ਕੇ ਐਂਟਰ ਕੀਤੀ, ਔਰ ਇਹਨਾਂ ਨੇ ਆਪ ਕਰਾਈ ਵੀ ਚਲੋ, ਉਹ ਕਹਿੰਦੀ ਮੈਂ ਜੁਰਾਬਾਂ, ਔਰ ਇਹਨਾਂ ਨੇ ਬੜੇ ਪਿਆਰ ਨਾਲ ਅੰਦਰ ਕੀਤਾ। ਫਿਰ ਜਦੋਂ ਪ੍ਰਸ਼ਾਦ ਲੈਣਾ, ਉਹ ਕਹਿੰਦੀ ਨਾ ਪ੍ਰਸ਼ਾਦ ਨਹੀਂ ਲੈਣਾ, ਉਹਨੇ ਪ੍ਰਸ਼ਾਦ ਵੀ ਲਿਆ, ਉਹਨੇ ਹਰ ਜਗ੍ਹਾ ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ, ਅਤੇ ਉਹ ਅਸੀਂ SGPC ਵਾਲੇ ਨਾਲ ਖੜੇ ਹੋ ਕੇ ਕਰਾਉਂਦੇ ਹਾਂ। ਫਿਰ ਦੂਸਰੀ ਮੈਂ ਕੁਸ਼ਚਨ ਹੈ ਮੇਰਾ SGPC ਨੂੰ, ਫਿਰ ਜਦੋਂ ਮੋਦੀ ਸਾਹਿਬ ਮੱਥਾ ਟੇਕਣ ਆਉਂਦੇ ਆ ਨਾਲ ਪੂਰੀ ਸਿਕਿਉਰਿਟੀ ਆ, ਅਸਲਾ ਲੈ ਕੇ, ਅਸਲਾ ਲੈ ਕੇ ਨਾਲ ਆਉਂਦੇ ਆ, ਕਿਉਂ ਆਉਂਦੇ ਆ? ਮੇਰਾ ਕੁਐਸਚਨ ਆ ਵੀ ਜੇ ਹਥਿਆਰ ਲੈ ਕੇ ਜਾਣਾ ਅੰਦਰ, ਜਿੱਥੋਂ ਦਾ ਇੱਕ ਫਿਲਮ ਦੇ ਵਿੱਚ ਤੁਸੀਂ VFX ਨਾਲ ਬਣਾਇਆ, ਉਹਦੇ ਤੇ ਇਹਨਾਂ ਉਹਦੇ ਤੇ ਵੀ ਰੋਕ ਲਗਾਇਆ ਜਾ ਸਕਦਾ ਪੋਲਿਟਿਕਸ ਨਾਲ? ਕਿਉਂ? ਸਾਡੇ ਧਰਮ ਦੀ ਰੱਖਿਆ ਲਈ ਅਸੀਂ ਹਥਿਆਰ ਰੱਖਾਂਗੇ, ਸੰਤਾਂ ਨੇ ਵੀ ਰੱਖੇ ਸੀ, ਰਕਸ਼ਾ ਲਈ ਰੱਖੇ ਸੀ, ਪਕਸ਼ਾ ਲਈ ਨਹੀਂ ਰੱਖੇ ਸੀ, ਉਹਨਾਂ ਨੇ ਮਾੜਾ ਨਹੀਂ ਕੀਤਾ ਸੀ ਕਿਸੇ ਦਾ, ਉਹਨਾਂ ਕੋਲ ਹਥਿਆਰ ਸੀ, ਆਪਣੀ ਸੇਫਟੀ ਲਈ ਰੱਖਦੇ ਆ, ਗੁਰੂ ਘਰ ਦੀ ਸੇਫਟੀ ਲਈ ਰੱਖਦੇ ਆ, ਇਹ ਸਾਡੇ ਬੰਦਿਆਂ ਨੇ ਗੁਰੂ ਘਰ ਦੀ। ਹੁਣ ਮੱਸੇ ਰੰਗੜ ਨੂੰ ਮਾਰਨ ਲਈ ਸਿੰਘ ਹਥਿਆਰ ਲੈ ਕੇ ਗਏ ਸੀ ਅਤੇ ਖਾਲੀ ਹੱਥ ਚਲੇ ਗਏ ਸੀ? ਜਦੋਂ ਸਾਨੂੰ ਪਤਾ ਲੱਗਾ ਵੀ ਸਾਰੇ ਸਾਡੇ ਗੁਰੂ ਘਰ ਨੂੰ ਕੋਈ ਗਲਤ ਤਰੀਕੇ ਨਾਲ ਉਡਾਉਣ ਦੀ ਸਾਜਿਸ਼ ਰਚ ਰਿਹਾ, ਹਥਿਆਰ ਲੈ ਕੇ ਜਾਵਾਂਗੇ ਅਸੀਂ? ਅਸੀਂ ਸ਼ੂ ਪਾ ਕੇ ਥੋੜ੍ਹੀ ਨਾ ਅੰਦਰ ਜਾਂਦੇ ਦਿਖਾਏ, ਨੰਗੇ ਪੈਰੀ ਬੰਦੇ ਅੰਦਰ ਗਏ, ਸਿਵਲ 'ਚ ਗਏ ਪੁਲਿਸ ਵਾਲੇ, ਵੀ ਇਹ ਤਾਂ ਗੁਰੂ ਘਰ 'ਚ ਪ੍ਰੋਬਲਮ ਖੜੀ ਹੋ ਗਈ, ਉਹ ਅੰਦਰ ਲੈ ਕੇ ਗਏ, ਉਹਨਾਂ ਨੇ ਉਹਨੂੰ ਰੋਕਿਆ, ਇਹ 'ਚ ਵੀ ਪ੍ਰੋਬਲਮ ਆ? ਅਸੀਂ ਵੀ ਦੇਖੀ ਹੈ ਮੂਵੀ, ਜਿੰਨਾ ਵੀ ਦਰਸ਼ਕਾਂ ਨੇ ਦੇਖੀ ਹੈ, ਕੋਈ ਐਡੀ ਵੱਡੀ ਪ੍ਰੋਬਲਮ ਉਹ ਲੱਗੀ ਨਹੀਂ ਕਿ ਜਿੱਥੇ ਬੇਅਦਬੀ ਹੁੰਦੀ ਹੋਵੇ ਜਾਂ ਗੁਰੂ ਘਰ ਦੀ। ਇਹ ਨਹੀਂ ਕਹਿੰਦੇ ਵੀ ਹਾਂ ਗੁਰੂ ਘਰ ਦੀ ਸ਼ਾਨ ਮਰਿਆਦਾ ਬਣਾਈ ਹੈ, ਦੋ ਸਿੰਘ ਨੋਰਮਲ ਮੱਥਾ ਟੇਕਣ ਗਏ, ਉਹਨਾਂ ਨੇ ਦੇਖਿਆ ਵੀ ਬੰਦੇ ਗਲਤ ਤੁਰੇ ਫਿਰ ਰਹੇ, ਉਹਨਾਂ ਨੇ ਉਹਨਾਂ ਖਿਲਾਫ਼ ਐਕਸ਼ਨ ਲਿਆ, ਆਪਣੀ ਜਾਨ 'ਤੇ ਖੇਲ ਕੇ ਉਹਨਾਂ ਨੇ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੀ ਰੱਖਿਆ ਕੀਤੀ ਹੈ, ਇਹ ਅਸੀਂ ਪਾਪ ਕਰ ਲਿਆ ਜੀ, ਪਾਪ ਹੀ ਕਰ ਲਿਆ ਅਸੀਂ, ਬਿਲਕੁਲ ਠੀਕ ਹੈ। ਤਾਂ ਮਤਲਬ ਇਹ ਚੀਜ਼ਾਂ ਨਹੀਂ ਦਿਖਾਉਣੀਆਂ ਅੱਜ ਕੱਲ੍ਹ ਨੌਜਵਾਨਾਂ ਨੂੰ ਅਵੇਅਰ ਕਰਨ ਲਈ ਵੀ ਅਸੀਂ ਗੁਰੂ ਘਰ ਲਈ ਖੜੇ ਹਾਂ, ਵੀ ਸਾਡੀ ਕੌਮ ਹਮੇਸ਼ਾ ਗੁਰੂ ਘਰ ਦੀ ਰਾਖੀ ਲਈ ਖੜੀ ਹੈ, ਚਾਹੇ ਉਹ ਸੁੱਖਾ ਸਿੰਘ ਮਹਤਾਬ ਸਿੰਘ ਦੀ ਗੱਲ ਹੋਵੇ, ਚਾਹੇ ਉਹ ਅਬਦਾਲੀ ਦੇ ਖਿਲਾਫ਼ ਗੱਲ ਹੋਵੇ, ਚਾਹੇ ਉਹ ਕਿਸੇ ਵੀ ਪੀਰੀਅਡ ਦੀ ਗੱਲ ਹੋਵੇ, ਸਿੰਘ ਹਮੇਸ਼ਾ ਤਿਆਰ ਬਰ ਤਿਆਰ ਆ। ਇਹ ਅਸੀਂ ਦਿਖਾਇਆ ਵੀ ਅੱਜ ਵੀ ਸਿੰਘ ਤਿਆਰ ਆ, ਅੱਜ ਸਾਡੇ ਹਰਿਮੰਦਰ ਸਾਹਿਬ ਵੱਲ ਕੋਈ ਮਾੜੀ ਅੱਖ ਰੱਖੇ ਤਾਂ ਅਸੀਂ ਘਰਾਂ 'ਚ ਬੈਠੇ ਦੇਖਦੇ ਰਹਾਂਗੇ, ਅਸੀਂ ਉਹਦੀ ਰੱਖਿਆ ਲਈ ਨਹੀਂ ਆਵਾਂਗੇ, ਸਾਡੇ ਸਿੰਘ ਰੱਖਿਆ ਲਈ ਗਏ, ਕੀ ਮਾੜਾ ਦਿਖਾਤਾ ਅਸੀਂ? ਸੋ ਦਿਸ ਇਜ਼ ਦਾ ਪ੍ਰੋਬਲਮ, ਇਸ ਕਰਕੇ ਅਪਸੈਟ ਹਾਂ ਮੈਂ ਧਰਮ ਦੇ ਠੇਕੇਦਾਰਾਂ ਤੋਂ। ਡੋਂਟ ਵਰੀ ਭਾਈ, ਕੋਈ ਗੱਲ ਨਹੀਂ, ਬਸ ਤੁਸੀਂ ਆਪਣਾ ਜਿਸ ਮਕਸਦ ਨਾਲ ਬਣਾਈ ਸੀਗੀ ਉਹ ਲੋਕਾਂ ਤੱਕ ਪਹੁੰਚ ਗਈ ਅਤੇ ਲੋਕਾਂ ਨੂੰ ਪਸੰਦ ਵੀ ਬਹੁਤ ਜ਼ਿਆਦਾ ਆ ਰਹੀ ਹੈ। ਬਸ ਇਹ ਮੈਂ ਅੱਗੇ ਥੋੜ੍ਹਾ ਚੱਲੂੰਗਾ, ਜਿੱਦਾਂ ਮੋਹਿਤ ਤੁਸੀਂ ਦੱਸਿਆ ਕਿ ਉਹ ਤੁਹਾਡੇ ਫਿਲਮ ਦੇ ਪ੍ਰੋਡਿਊਸਰ ਨੇ ਅਤੇ ਉਹ ਬੜੀ ਛੋਟੀ ਏਜ ਦੇ ਨੇ। ਯੈਸ, ਦੇਖੋ ਇਹ ਜਿਹੜੀ ਦਲੇਰੀ ਹੈ ਨਾ, ਛੋਟੀ ਉਮਰ 'ਚ ਹੀ ਹੁੰਦੀ ਹੈ ਜੀ, ਉਹ 'ਚ ਦਲੇਰੀ ਆ, ਉਹ 'ਚ ਜੋਸ਼ ਹੈ, ਕਹਿੰਦਾ ਭਾਅ ਜੀ ਆਪਾਂ ਕਰਨੀ ਹੈ ਬਸ, ਅਤੇ ਕਰਨੀ ਹੈ ਫਿਰ ਕਰਨੀ। ਉਹਨਾਂ ਨੇ ਐਕਟ ਵੀ ਕੀਤਾ, ਐਕਟ ਵੀ ਕੀਤਾ, ਔਰ ਹੀ ਇਜ਼ ਅ ਵੈਰੀ ਗੁੱਡ ਐਕਟਰ ਜੀ, ਇਹ ਤੁਸੀਂ ਦੇਖਿਆ ਵੀ ਹੈ ਜੀ, ਦੇਖਿਆ ਸੀ, ਉਹ ਸਭ ਨੇ ਐਪਰੀਸ਼ੀਏਟ ਕੀਤਾ। ਹੁਣ ਬਸ ਅਸੀਂ ਸਾਰੇ ਇਹਨੂੰ ਉਹ ਕਰ ਰਹੇ ਵੀ ਥੋੜ੍ਹਾ ਸਲਿਮ ਹੋ, ਕਿਉਂਕਿ ਫਿਟਨੈਸ, ਕਿਉਂਕਿ ਫਿਲਮ ਸ਼ੂਟਿੰਗ ਚੱਲਦੇ ਚੱਲਦੇ ਜ਼ਿਆਦਾ ਬੈਠਾ ਰਿਹਾ ਨਾ, ਤਾਂ ਬੈਠ ਕੇ ਐਕਸਰਸਾਈਜ਼ ਕਰ ਨਹੀਂ ਪਾਇਆ, ਜਿਮ ਜੁਆਇਨ ਕੀਤਾ ਉੱਧਰ ਨਹੀਂ ਜਾ ਪਾਇਆ, ਅਤੇ ਥੋੜ੍ਹਾ ਫੈਟੀ ਹੋ ਗਿਆ, ਕਿਉਂਕਿ ਲੰਮੇ ਸਮੇਂ ਤੋਂ ਤੁਸੀਂ ਮੂਵੀ ਬਣਾ ਰਹੇ ਸੀ, 2 ਸਾਲ ਤੋਂ ਕਿੰਨੀ ਮਿਹਨਤ ਕਰਕੇ ਤੁਸੀਂ ਦੱਸਿਆ, ਉਹ ਸਾਰਿਆਂ ਦੀ ਮਿਹਨਤ, ਸਾਰੀ ਟੀਮ ਦੀ ਮਿਹਨਤ, ਤਾਂ ਫਿਰ ਉਹ ਉਹਨਾਂ ਟਾਈਮਾਂ 'ਚ ਬਿਲਕੁਲ ਐਕਸਰਸਾਈਜ਼ ਨਹੀਂ ਕਰ ਸਕਦੇ, ਹੋ ਜਾਂਦਾ ਜੀ ਟਾਈਮ ਦੇ ਸ਼ਡਿਊਲ ਟਾਈਟ ਹੋਣ ਕਰਕੇ। ਹੁਣ ਅਸੀਂ ਅਗਲੀ ਫਿਲਮ 'ਚ ਇਹਨੂੰ ਕਿਹਾ ਵੀ ਹੁਣ ਤੈਨੂੰ ਲਾਂਚ ਕਰਨਾ ਆਪਾਂ ਮਿਲ ਕੇ, ਅਤੇ ਤੂੰ ਸਲਿਮ ਹੋ, ਅਤੇ ਹੁਣ ਲੱਗਾ ਹੈ ਮਿਹਨਤ, ਹਾਰਡ ਵਰਕ ਕਰ ਰਿਹਾ, ਅਤੇ ਬਹੁਤ ਵਧੀਆ, ਖਾਣਾ ਪੀਣਾ ਸਭ ਛੱਡਿਆ, ਮਤਲਬ ਬਹੁਤ ਵਧੀਆ ਸਕਸੈਸ ਤੁਹਾਡਾ ਪ੍ਰੋਜੈਕਟ ਇਹ ਗਿਆ।
ਤੇ ਇਹ ਜੋ ਤੁਸੀਂ ਮੁੱਦਾ ਚੱਕਿਆ ਹੈ ਕਿ ਜਿਹੜਾ ਤੁਹਾਡੇ ਨਾਲ ਧੱਕਾ ਧੱਕਾ ਇੱਕ ਹਿਸਾਬ ਦਾ, ਮੈਂ ਧੱਕਾ ਹੀ ਕਹੂੰਗਾ ਕਿ ਤੁਸੀਂ ਇੱਕ ਜਾਣ ਪਛਾਣ, ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਬੰਦਾ ਸਿੰਘ ਬਹਾਦਰ ਦੀ ਸ਼੍ਰੋਮਣੀ ਕਮੇਟੀ ਦੀ ਫਿਲਮ ਬਣਾਈ ਸੀ, ਇੱਕ ਜਾਣ ਪਛਾਣ ਹੋਣ ਦੇ ਨਾਤੇ ਵੀ, ਬਾਵਜੂਦ ਵੀ, ਔਰ ਜਾਣ ਪਛਾਣ ਤਾਂ ਇੱਕ ਸਾਈਡ ਤੇ ਰਹਿ ਜਾਂਦੀ, ਕੋਈ ਗਲਤ ਵੀ ਨਹੀਂ ਸੀਗਾ, ਤੇ ਤਾਂ ਵੀ ਰੋਕ ਲਗਾਉਣ ਕਰਕੇ ਦੇਖੋ ਜੀ, ਨੁਕਸਾਨ ਮੇਰੀ ਤੇ ਹੋਇਆ ਫਿਰ ਉਸ ਤੇ। ਮਾੜੀ ਮੋਟੀ ਜਾਣ ਪਛਾਣ ਸੀ, ਜੀ ਜਿਸ ਬੰਦੇ ਦੀ ਜਾਣ ਪਛਾਣ ਨਹੀਂ ਉਹ ਤਾਂ ਐਂਟਰੀ ਨਹੀਂ ਕਰ ਸਕਦਾ ਉੱਥੇ, ਜੀ ਬਿਲਕੁਲ ਠੀਕ, ਪਹੁੰਚ ਹੀ ਨਹੀਂ ਸਕਦਾ ਉੱਥੇ, ਬਿਲਕੁਲ ਰਾਈਟ, ਬਿਲਕੁਲ ਰਾਈਟ। ਤੇ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਦਾਂ ਦੀਆਂ ਮੂਵੀਆਂ ਬਣਾਉਂਦੇ ਰਹੋ ਜਿੱਥੋਂ ਲੋਕਾਂ ਨੂੰ ਸੇਧ ਮਿਲਦੀ ਰਹੇ ਤੇ ਇੰਟਰਟੇਨ ਵੀ ਹੁੰਦੇ ਰਹਿਣ ਲੋਕ, ਤੇ ਬਹੁਤ ਵਧੀਆ ਲੱਗਾ ਰਿੱਕੀ ਜੀ ਤੁਹਾਡੇ ਨਾਲ ਮਿਲ ਕੇ। ਥੈਂਕ ਯੂ ਵੀਰਾ, ਥੈਂਕ ਯੂ ਸੋ ਮਚ ਸਰ, ਤੁਸੀਂ ਆਏ ਔਰ ਇਹ ਮੈਸੇਜ ਜਿਹੜਾ ਮੇਰਾ ਸੰਗਤ ਤੱਕ ਪਹੁੰਚਾਇਆ, ਜੀ ਮੈਂ ਸੰਗਤ ਅੱਗੇ ਵੀ ਰਿਕੁਐਸਟ ਕਰੂੰਗਾ ਕਿ ਸਾਨੂੰ ਅੱਜ ਸੁਚੇਤ ਹੋਣ ਦੀ ਲੋੜ ਹੈ, ਜਿਹੜੇ ਇਹ ਸਾਡੇ ਧਰਮ ਦੇ ਠੇਕੇਦਾਰ ਬਣੇ ਹੋਏ ਨਾ, ਇਹਨਾਂ ਨੇ ਧਰਮਾਂ ਦਾ ਬੇੜਾ ਗਰਕ ਕਰਤਾ। ਸਾਡਾ ਧਰਮ ਤਾਂ ਇੰਨਾ ਵਧੀਆ ਸੀ, ਜਦੋਂ ਗੁਰੂ ਗੋਬਿੰਦ ਸਿੰਘ ਦੀ ਗੱਲ ਤੁਰਦੀ ਹੈ ਤਾਂ ਦੇਖੋ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਤਾ, ਤੇ ਦੂਸਰੇ ਇਹ ਜਿਹੜੇ ਅੱਜ ਦੇ ਠੇਕੇਦਾਰ ਹੈ ਦੂਸਰਿਆਂ ਦੇ ਪਰਿਵਾਰ ਮਾਰਨ ਤੇ ਲੱਗੇ ਹੋਏ, ਕਿ ਇਹ ਧਰਮ ਦੇ ਠੇਕੇਦਾਰ ਸਾਡੇ। ਸੋ ਇਹ ਮਿਲ ਕੇ ਕੁਛ ਕਰਨ ਦੀ ਲੋੜ ਹੈ। ਮੈਂ ਹਮੇਸ਼ਾ ਹਾਜ਼ਰ ਹਾਂ ਚੰਗੇ ਕੰਮ ਲਈ, ਸਮਾਜਿਕ ਕੋਈ ਕੰਮ ਲਈ, ਕਿਸੇ ਨੂੰ ਵੀ ਮੇਰੀ ਲੋੜ ਹੋਵੇ ਮੇਰੀ ਸੇਵਾ ਫ੍ਰੀ ਹੈ ਉਹਦੇ ਲਈ, ਐਨੀ ਟਾਈਮ ਵੈਲਕਮ। ਬਹੁਤ ਵਧੀਆ ਲੱਗਾ ਸਰ, ਓਕੇ ਫਿਰ ਮਿਲਾਂਗੇ ਜ਼ਰੂਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।